يا رب الحسين بك الحسين السلام اشفي صدري وسلم. صلوات نعرہ تکبیر، نعرہ رسالت، نعرہ حیدری، بلند تر صلوات. دعا منگدا بے نیاز کریم اللہ عشر محرم مومنین زاکرین کامیابی نصیب فرمائے، جتھے جتھے زائرین زیارات تے گئے کریم اللہ انہاں دا سفر بے خطر فرمائے. پہلی پہلی مجلس پنڈی پٹیاں تقریباً 9:15 میں روزانہ کوشش کرتے ممبر لیساں، یہ دے دی ٹورنے تا نہیں تو دکھ سکھ تو سارے کانے نیتو ٹھیک ہیں. امیر المومنین فرمایا اپنے خیالات کا پہرہ دو. کیشت پہرہ دے منہ خیالات کا پہرہ دو، خیالات کا پہرہ دو، کیونکہ خیالات الفاظ بنتے ہیں. میں دونوں ذاکری دے وجود روشناس کرے دا، میں ذاکر کی ویاں، میں اس ذاکری دے بارے جناب نو مطلع پیا کرینا جنہیں گلہ روز نہیں کرین دیاں. آج وہ سن لو بے میں ذاکر کی ویاں، اپنے خیالات کا پہرہ دو. خیالات الفاظ بنتے ہیں، الفاظ گفتار بنتی ہے، گفتار کردار بنتا ہے، کردار عمل بنتا ہے، اور عمل تعارف بنتا ہے. خیال دا پہرا دویندا ہے، میں کی پیا سوچینا، میں کدے پیا وینا. تے جے تہاڈے خیالات سائیں دے ذکر نال منسلک رہن تے سمجھو تساں ذاکر ہو. ایک اونچی صلوات علی رسول اللہ. أعوذ بالله من الشيطان الرجيم، بسم الله الرحمن الرحيم. الحمد لله رب العالمين، الصلاة والسلام على من كان نبيا وآدم بين الماء والدين وجي سلوى. صاحب تاؤں جوال معراج سیدنا و شفیعنا بالقاسم محمد محمد المصطفی اشرف الانبیاء والمرسلین نبی تے اچی صلوات. پیادا گھن تک شبیر کچا ویدی کھڑا ساری دنیا ذاکری کریں دیے لوگ آدن حسین تو وطن چھڑایا نے مظلوم نو قتل کرن کان. اگر دنیا حسین دے قتل تے راضی ہوں دی تا کلا مری وے ودا.
اگر سمجھا بنے تو حسین دا کلے دا قتل نہیں ایک سو بی بی میاں شان ایک سو بی بی گھر ٹریے ہر بی بی دے سوار کرن تے حسین اپنے قدماں تے کھڑا رہیا ہے مطمئن رہیا ہے جڑی بی بی باہر آئی ہے انہا للہ پڑھیا ہے مرن جو تیاری تے ہی کو جائی جڑی میں پڑھ لئی ہر بی بی دے ٹرن تے انہا للہ پڑھیا ہے بھیرا محمل تے ودے بہیں دن حسین اپنے قدماں تے کھڑا ہے بند جائے لکھیا ہے اللہ اس نو سلا دے وے پڑھن والے آئے دا پورا سٹرکچر نہیں ویکھے حسین ہر بی بی دی تیاری تے اپنے قدماں تے رہیا ہے ایک بی بی برکے چی ہو جائی باہر آئیے وقت رک نہیں سکے شاعرہ دا گھن ٹیک شبیر کچا ویدی کھڑا دیکھے بھی آدھر آمد کتا لوتے گال مکوین دیت ڈک دام نبا جی بابا میں نو کرا گھیر ٹیک شبیر کچا ویدی کھڑا ویکھے بھین نواد آدھا کے کھڑا ہے مجھے کتنا لوتے گال موگ ویدی تیرا قدام نہ بھائے میں بیادہ رات سارے عباس بھرا گوری ای پیو یک بردائی حضر کیڑی گل راج کرے دائی حضر میں کو نہیں بھلڑا یہ تردے اٹھ توں لہونینا دیس دنیا تے سمجھ نہیں آئی ذکر ذکر کریں دن مومن سن نہیں دن مطمئن ہو دن میں نو کرام اللہ کھول گھین ٹیک شبیر میں تو انو تھوڑا سمجھ کے نہیں بھی اگر دا دام نہ باہر اللہ جانے کچھ لوگ کہیں خیال اچھ بیٹھن کال دی گرد دے ڈھلی آئے تے انتظار کریں دے رہے ہیں پتہ ہے چاند چڑھنا ہے دعائیں مگیاں آج رات نہ چڑھے توڑے مسافران دی گال کل کرے ساں لوگاں سنگا رٹھا ہے کوئی دردی نال کوئی دکان تے کالے کپڑے لینین محرم دا چان پیچڑ دائے مطا پر دے لیا کہ کتھے مصروف آؤں سب این بھیرا بھول گئے سالم سال خوشیاں نہیں جی میں بدا منا میں یہ دہ دے آرے اتنی کوشش کریں جتھے سنے پھوڑی پائے گئی یہ وانگ نکلیں اللہ باہمیں بس لے رو ایک وین کرنا ہو جتنیاں دھیاں بہنا بیٹھیاں پیغامیں دو سوال حسین دے دے اکھیائیں جیڑے مومن قبر تائی نہ بھل سے پہلا سوال بہن نو آگے اس میں نو مدینے دواسی مرے دے پتہ ہے کہ میں سن لیا دعائیں دو جا سوال اس تو اکھائی
ਹੌਲੇ ਹੌਲੇ ਬੁਲੰਦਾ ਹੈ ਭੈਣਾ ਦੀ ਜਿੱਕਾ ਨਾ ਬੋਲ ਸੁਣਾ ਮੈਂ ਭਾਈਵਾਨਾ ਜਿੱਕਾ ਕਿਉਂ ਬੁਲਣਾ ਸੈਯਦਾ ਦਾ ਮੈਂ ਵਤਨ ਛੁੜਿਆ ਨਾ ਜੇ ਮੇਰੀ ਮਦਦ ਕਰੇ ਜਿਹੜੀ ਗੱਲ ਹਸਨ ਨਾਲ ਕਰਨੀ ਆਈ ਅੱਜ ਉਹ ਭੈਣ ਨਾਲ ਬੈਠਾ ਕਰ ਮੈਂ ਪਿਆ ਦਾ ਉਮਰ ਤੂੰ ਵੀਰ ਲੁਕਾ ਮਣ ਕੀਤੇ ਰਹੀਏ ਓਹਲੇ ਭਾਏ ਬੁਲੈਣੀ ਉਹ ਪਿੰਡੀ ਭੱਤੀਆਂ ਲਿਓ ਕਦੀ ਸ਼ੇਰ ਮਦੀਨਾ ਕਾਬਾ ਕਰਬਲ ਰਹੀਏ ਜਾਈ ਤਬਦੀਲ ਮੈਂ ਪਿਆਦਾ ਡਿੱਠੇ ਯਾਰੀ ਕੁਛ ਆਰੀ ਚ ਓ ਵੀਰ ਦੇ ਕਾਤਲ ਬਹੁ ਰਹੀ ਜਦਾ ਉਮਤ ਨੇ ਕਰਬਲ ਵਿਹੜ ਗਿਧਾ ਰਹੀਏ ਹੱਥ ਅਫਸੋਸ ਵਸ ਯਾਲਮ ਲਜ਼ੀਨਾ ਜ਼ਲਮੋ ਯਮਨ ਕਲ ਬਨਿਯਨ ਕਲ ਬੂਲ ਮਬਾਦੋ ਬਿਸਮਿਲਲਾਹਿ ਰਹਿਮਾਨ ਰਹੀਮ ਜ਼ਿਕਰ ਮਾਲੀਆਂ ਨੇ ਬਾਦਾ ਉੱਚੀ ਸਲਵਾਤਾਂ ਦੇ ਰਸੂਲ ਪਹਿਲੀ ਪਹਿਲੀ ਮਜਲਿਸ ਮਜਮੇ ਦੀ ਨਾ ਕਸਰਤ ਦੀ ਜ਼ਰੂਰਤ ਨਾ ਕਸਰਤ ਦੀ ਜ਼ਰੂਰਤ ਨਾ ਕਿੱਲਤ ਦੀ ਪਰੇਸ਼ਾਨੀ ਮਸਾਇਲ ਜਿਹੜੇ ਬੰਦੇ ਵਤਨਾਂ ਤੇ ਬੈਠੇ ਨੇ ਨਾਨੂ ਕੀ ਪਤਾ ਕਿਹੜਾ ਉਖਾਈ ਜਲੇ ਹੁਰਮਤ ਸਹੀਦਾਂ ਦੀ ਬੁਰਕਾ ਪਾ ਕੇ ਤੁਰੀ ਆਲੇ ਰਸੂਲ ਦੀ ਹਾਜ਼ਰਾ ਤੁਰੀ ਹੁਸੈਨ ਰੁਨੈ ਮੈਂ ਪਿਆਦਾ ਗਹਿਣ ਤੇ ਇੱਕ ਸ਼ਬੀਰ ਕੱਚਾ ਵੈਦੀ ਖਣਾ ਦੇਖ ਭੈਣ ਗੁਆਂਦਾ ਓ ਮਲਕ ਤਲੂ ਤੈ ਗੱਲ ਮੁਕਵੈਂਦੀ ਤਲਕ ਦਾਮ ਨਬਾਇਲ ਬਸ ਬਾਅਦ ਸ਼ੁਰੂ ਕਰ ਸਾਮ ਸਾਹਿਬ ਮਜਮੇ ਦੀ ਇੰਤਜ਼ਾਰ ਵੀ ਕਰ ਰਿਹਾ ਥੋੜ੍ਹਾ ਜਿਹਾ ਜ਼ਿਕਰ ਦਾ ਰੁੱਖ ਵੀ ਬਦਲਣਾ ਚਾਹੁੰਦਾ ਅੱਜ ਮਜਲਿਸ ਦੀ ਫਜ਼ਾਇਲ ਦੇ ਉਨਵਾਨ 'ਚ ਇੱਕ ਮੁਖਤਲਿਫ ਜਿਹੀ ਗੱਲ ਮੌਸਮ ਗਰਮੀ ਦਾ ਹੈ ਸਰਦੀਆਂ ਦਾ ਆਮਦ ਆਮਦ ਹੈ ਜਿਹੜੇ ਬੰਦੇ ਬਾਹਰ ਬਾਹਰ ਨੇ ਇਬਾਦਤ ਉਹ ਵੀ ਪੈ ਕਰਦੇ ਨੇ ਜਿਹੜੇ ਅੰਦਰ ਆ ਗਏ ਨੇ ਉਹ ਵੀ ਪੈ ਕਰਦੇ ਨੇ ਹਰ ਸ਼ਾਇਦ ਦੀ ਇੱਕ ਜ਼ੀਨਤ ਹੈ ਇੱਕ ਮਣੇ 72 ਆਈ ਇੱਕ ਮਣੇ 9 ਲੱਖ ਆਈ 9 ਲੱਖ ਦਾ ਮੈਮਨਾ ਹੀ ਬਣਦਾ ਮੈਸਰਾ ਹੀ ਬਣਦਾ ਕਲਬ ਲਸ਼ਕਰੀ ਬਣਦਾ ਮਗਰ ਹੁਸੈਨ 72 ਵਿੱਚ ਕਲਬ ਲਸ਼ਕਰ ਵੀ ਬਣਾਇਆ ਮੈਮਨਾ ਹੀ ਬਣਾਇਆ ਮੈਸਰਾ ਹੀ ਬਣਾਇਆ ਦੁਨੀਆਂ ਨੂੰ ਦੱਸਿਆ ਥੋੜ੍ਹੇ ਹੀ ਹੋਵੋ ਤਾਂ ਤਰਤੀਬ ਨਾਲ ਹੋਵੋ ਇਹ ਤੁਹਾਡੇ ਤਰਤੀਬ ਤੋੜਨ ਦੇ ਅੰਦਾਜ਼ ਨੇ ਕੋਈ ਬਾਹਰ ਬਹਿ ਜਾਵੇ ਕੋਈ ਬਾਹਰ ਜਗ੍ਹਾ ਉਹਨਾਂ ਵਾਸਤੇ ਅੰਦਰ ਰਸ਼ ਹੋ ਗਿਆ ਜਗ੍ਹਾ ਨਹੀਂ ਬਣਦੀ ਤਾਂ ਬੰਦਾ ਬਾਹਰ ਰਹਿ ਇਹ ਬੰਦੇ ਜ਼ੀਨਤ ਕਾਣ ਜਿਹੜਾ ਨਹੀਂ ਆਉਂਦਾ ਪਤਾ ਉਹ ਕਿਉਂ ਆਉਂਦਾ ਇਹ ਮੈਨੂੰ ਨਹੀਂ ਪਤਾ ਜਿਹੜਾ ਕੁਝ ਮੈਂ ਸਮਝ ਸਕਦਾ ਉਸ ਬਾਰੇ ਹਿਦਾਇਤ ਤਾਂ ਮੇਰਾ ਹੱਕ ਬਣਦਾ ਮਜਲਿਸ ਵਾਸਤੇ ਜ਼ਿਕਰ ਵਾਸਤੇ ਪਹਿਲੇ ਜ਼ੀਨਤ ਸੋਚੀ ਕਰੋ ਬਾਅਦ 'ਚ ਜ਼ਿਕਰ ਉੱਚੀ ਸਲਵਾਤ ਵਾਲੇ ਰਸੂਲ ਕਿਉਂਕਿ ਮਜਲਿਸ ਦੀ ਇਬਤਦਾ ਹੈ ਪਹਿਲੀ ਮਜਲਿਸ ਹੈ ਕੁਰਾਨ ਕਰੀਮ 'ਚ ਸ਼ੁਰੂ ਕਰੇ ਨਾ ਕੁਰਾਨ ਦੀ ਇਬਤਦਾ ਸੂਰਹ ਫਾਤਿਹਾ ਹੈ ਔਰ ਸੂਰਹ ਫਾਤਿਹਾ ਕੁਰਾਨ 'ਚ 2 ਵਾਰੀ ਨਾਜ਼ਿਲ ਹੋਈ ਹੈ 2 ਵਾਰੀ ਆਈ ਹੈ ਸੂਰਹ ਫਾਤਿਹਾ ਇਹ ਫਾਤਿਹਾ ਹੈ ਕਿਆ ਜਿਵੇਂ ਕਿਤਾਬ ਵਿੱਚ ਫਹਿਰਿਸਤ ਹੁੰਦੀ ਹੈ ਮਜ਼ਾਮੀਨਾਂ ਦੀ ਜਿਹੜੇ ਪੜ੍ਹੇ ਲਿਖੇ ਨੇ ਜਿਹੜੇ ਸਕੂਲ ਹੀ ਨਹੀਂ ਗਏ ਉਹ ਤਾਂ ਮੂੰਹ ਦੇਰੀ ਵੇਖਸੇ ਨੇ ਕੀ ਆਦ ਹੈ ਫਹਿਰਿਸਤ ਹੁੰਦੀ ਇੱਕ ਕਿਤਾਬ ਦੀ ਇਸ ਫਲਾਂ ਮਜ਼ਮੂਨ ਹੈ ਫਲਾਂ ਮਜ਼ਮੂਨ ਫਲਾਂ ਮਜ਼ਮੂਨ ਫਲਾਣੇ ਸਫ਼ੇ 'ਤੇ ਫਲਾਂ ਮਜ਼ਮੂਨ ਫਲਾਣੇ ਸਫ਼ੇ 'ਤੇ ਫਲਾਣੀ ਗੱਲ ਫਲਾਣੇ ਸਫ਼ੇ 'ਤੇ ਇਹ ਤੁਹਾਨੂੰ ਸਮਝ ਆਉਂਦੀ ਪਈ ਅੱਲਾ ਨੇ ਕੁਰਾਨ ਦੀ ਇੱਕ ਫਹਿਰਿਸਤ ਨਾਜ਼ਲ ਕੀਤੀ ਹੈ ਫਹਿਰਿਸਤ ਉਸਦਾ ਨਾਂ ਹੈ ਸੂਰਾ ਫਾਤਿਹਾ ਕੁਰਾਨ 'ਚ ਕਿਹਾ ਹੈ ਉਹ ਹਰ ਸ਼ਾਇ ਫਾਤਿਹਾ 'ਚ
جنہاں نوں سمجھ آوے پھر دوریندا پیا. سورہ فاتحہ کیا ہے؟ پورے قرآن دا ٹائٹل ہے, تعارف ہے سورہ فاتحہ. بھائی بندے قرآن چوں کائی شے گولنی ہوئے تو سورہ فاتحہ پڑھے تے ویکھ لو اس وچ کیشا کیشا ہے. اکو جی صلوات علی رسول اللہ, وات صلوات پڑھ لو جی. پھر سنو سورہ فاتحہ دو باری نازل ہوئی تے جے نمنی وے ایک واری تو ہوئی ہے جو قرآن وچ کھلی ہے. سن دے ایک قرآن دی فہرست قرآن وچ کیا ہے؟ بسم اللہ الرحمن الرحیم, الحمد للہ رب العالمین. قرآن دی ابتدا وچ پہلی آیت وچ حمد نال اپنا تعارف کریندا ہے خدا. حمد دلائے کہ اللہ, حمد اللہ واسطے. بندے حمد جان دین, حمد دی حقیقت نہیں جان. پوچھو کیوں؟ سبحان ربک رب العزت عما یصفون. اے رسول تیرا رب لائق تسبیح, رب العزت عزت رب لائق تسبیح. اما یصفون, جو لوگ میری صفات بیان کرتے ہیں میں اللہ اس سے اولا ہوں. یعنی رحمان ایک حد ہے, اللہ دا میں اس تو اولا. کوئی آخی اللہ رحیم ہے, اللہ دا میں اس تو اولا. کتنے صفات لے کے پیش کرے سے اللہ دا میں تیری سمجھ ایو کچھ آ سکنا جتنا تیری سمجھ چاہ میں اس تو اولا. نبی نہیں سمجھ سکے توحید دی حمد کیا ہے. اگر حمد بیان کیتی ونجے تو حمد جڑی بن دی ہے او چہار دا معصومین انبیاء اور مرسلین اتنا ساریاں دی کیتی کرتی پیش کرو نہ تو او کچھ حمد دا حصہ بن دا. چونکہ اس عالمین دا رب سدائیں ہے حمد اللہ. تیرا رب حمد اللہ, میرا رب حمد اللہ, یہ مصطفیٰ دا رب تسبیح اللہ. سبحان رب کا تیرا رب سبحان تسبیح اللہ. عالمین دا رب حمد اللہ, یہ تسبیح اللہ تے حمد اللہ. جڑے حمد چ ودن او ودن تسبیح والے دا رب تے ساڈے رب چ کیا فرق ہے؟ او دچ تے فرق کوئی نہیں, تعارف چ تے فرق ہے. جو حمد والا رب کہندا کہندا ہے تسبیح والا کون ہے جڑا رب ہے؟ رب العزت عزت دا رب. تیرا رب تسبیح اللہ عزت رب. میں تو کھڑی گیا, میں شاید مختصاری نہ کر سکا, مضمون اتنا طویل ہے. تیرا رب تسبیح اللہ عزت رب تسبیح اللہ, تیرا رب تسبیح اللہ. اپنے منہ آکھو نا عزت رب تسبیح اللہ. حمد اللہ کون ہے؟ عالمین رب. چونکہ عالم سارے چ اللہ دی حمد ہوندی ہے. مصطفیٰ تیرا تسبیح اللہ عزت دتا رب تسبیح اللہ. امیر المومنین فرمایا نحنو عزت اللہ. اتحاد کر بہو میں تو باہر کوئی ویکھ لے بھائی پنڈی بڈیاں لے داد دین دین. ہم اللہ کی عزت ہے. باہر دیوار تے لکھیا کھلائی خطبہ میں پڑھدا رہا,
ਤੇ ਲੱਗਦੇ ਟੱਪਦੇ ਮੈਨੂੰ ਸਲਾਮ ਕਰਦੇ ਆਪਣੇ ਨਾਲ ਅੜੇਂਦੇ ਰਹਿਣ। ਮੈਂ ਉਹਨਾਂ ਨੂੰ ਸਲਾਮ ਕਰਕੇ ਅੱਗੇ ਠਹਿਰੋ ਮੈਂ ਪੜ੍ਹ ਲਈ ਉਹਨੂੰ 100 ਵਾਰੀ ਪੜ੍ਹ ਚੁੱਕਾ। ਜਿਤਨੇ ਵਾਰੀ ਉਹਨੂੰ ਮੈਂ ਪੜ੍ਹਨਾ ਨਾ ਮੈਨੂੰ ਉਸ ਚੁੱਕਾ ਰੋਸ਼ਨੀ ਨਜ਼ਰ ਆਉਂਦੀ ਜਿਹੜੀ ਪਹਿਲੇ ਤੂੰ ਨਹੀਂ ਹੁੰਦੀ। ਇਮਾਮ ਹੁਸੈਨ ਅਲੈਹਿ ਸਲਾਮ ਦਾ ਖੁਤਬਾ ਆਖਿਰ ਪੜ੍ਹੋ। ਅੱਲਾਹ ਬੰਦੋ ਕੋ ਅਮਾਨ ਮੇਂ ਦੇਤਾ ਹੈ, ਜਿਸ ਅਮਾਨ ਮੇਂ ਦੇਤਾ ਹੈ ਵੋ ਅੱਲਾਹ ਕੀ ਅਮਾਨ ਹਮ। ਅਸਾਂ ਉਹਨਾਂ ਦੀ ਸ਼ਾਨ ਬਿਆਨ ਗੱਲ ਕਰਨਿਆ ਹੈ। ਸਾਨੂੰ ਹੁਕਮ ਹੈ ਪਹਿਲੋਂ ਆਪਣੇ ਨਫਸ ਨੂੰ ਸੁਝਾਣੋ, ਕਿਉਂ ਮੇਰਾ ਅੱਲਾ ਨਫਸ ਨੂੰ ਸੁਝਾਣ ਤੇ ਕੀ ਕਰਨਾ। ਅੱਲਾ ਤਾਂ ਤੂੰ ਨਫਸ ਨੂੰ ਸੁਝਾਣ ਲਿਆ, ਤੂੰ ਮੈਨੂੰ ਸੁਝਾਣ ਲਿਆ। ਇਹ ਨਫਸ ਕਈ ਬਲਾ ਹੈ, ਇੱਕ ਸ਼ਾਇਦ ਹੋਈ ਨਫਸ ਜ਼ਾਇਕਤਲ ਮੌਤ, ਇੱਕ ਨਫਸ ਤੋਂ ਜਿਹਨੂੰ ਤੂੰ ਮੌਤ ਦੇਣਾ। ਮੇਰਾ ਅੱਲਾ ਤੂੰ ਮੌਤ ਦੇਣਾ, ਅੱਲਾ ਤਾਂ ਕਦਾ ਮੈਂ ਮੌਤ ਦੇਣਾ, ਜ਼ਾਇਕਤਲ ਮੌਤ, ਇਹਨੇ ਮੌਤ ਦੇ ਤੇ ਬੰਦਿਆਂ ਦੇ ਪੈਰ ਨਿਕਲੇ ਬੰਦੇ। ਜ਼ਾਇਕਤਲ ਮੌਤ, ਕਦੀ ਜ਼ਾਇਕਾ ਵੇਖਿਆ ਨੇ? ਕਲੋ ਕਦਾ ਹੀ ਚੁੱਲ੍ਹੇ ਤੇ ਬਵੇ ਤਾਂ ਤੈਨੂੰ ਜ਼ਾਇਕੇ ਦਾ ਪਤਾ ਲੱਗ ਸੀ। ਜਿਹੜੇ ਚਮਚਾ ਹਲਦਾ ਪਿਆ ਹੋਵੇ ਤਾਂ ਕੁੰਨੀ ਲਾਹਣ ਦੇ ਨੇੜੇ ਹੋਵੇ ਤਾਂ ਮਾਈ ਜੀ ਔਰ ਤੂੰ ਚਮਚਾ ਖੱਸ ਲਈ ਸੀ ਨਾ, ਉਸ ਚਮਚੇ ਨੂੰ ਇਹਨੇ ਅੰਗਲ ਲਾ ਤੇ ਪਹਿਲੋਂ ਫੂਕਾ ਹੀ ਦੇਵੇ, ਨਹੀਂ ਤਾਂ ਅੰਗਲ ਨੂੰ ਪੱਟੀ ਲਾਉਣੀ। ਉਹਨੂੰ ਚਕਸੇ ਤੈਨੂੰ ਜ਼ਾਇਕਾ ਲੱਗ ਸੀ, ਜ਼ਾਇਕਾ ਅੱਲਾ ਦਾ ਮੈਂ ਮੌਤ ਨਹੀਂ ਦਿੰਦਾ, ਮੈਂ ਮੌਤ ਦਾ ਜ਼ਾਇਕਾ ਚਖਈ ਨਾ। ਬੰਦੇ ਦੀ ਇਹ ਕੁਝ ਔਕਾਤ ਹੈ, ਉਹ ਛੜਾ ਜ਼ਾਇਕਾ ਚਖਾਈਦਾ ਹੈ ਤੇ ਬੰਦਾ ਮਰ ਵੈਂਦਾ ਹੈ। ਤੇ ਜੈਨੂੰ ਅੱਲਾ ਮਾਰੇ ਕੁਰਾਨ ਜਦੋਂ ਬਸ ਇਬਤਦਾਈ ਆਯਾਤ ਸੂਰਾ ਫਾਤਿਹਾ ਤੇ ਪਹਿਲੇ ਮੈਂ ਸ਼ਾਨ ਬਿਆਨ ਤਾਂ ਕਰ ਨਹੀਂ ਸਕਦਾ, ਅਲਬਤਾ ਹੀ ਉਹ ਕੁਝ ਆ ਦੱਸਾਂ ਵੀ ਅੱਲਾਹ ਨੇ ਬੰਦਿਆਂ ਨੂੰ ਵੇਖਿਆ ਨਾ ਤੇ ਉਹਨਾਂ ਨੂੰ ਇਤਲਾਹ ਦਿੱਤੀ ਉਸ ਬਈ ਮਤਾ ਤੁਸੀਂ ਵੇਖ ਲਓ ਮੇਰੇ ਕੁਰਾਨ 'ਚ ਇਬਤਦਾਈ ਤੇਰੇ ਮਾਹੌਲ ਤੋਂ ਸ਼ੁਰੂ ਕੀਤੀ ਮੂੰ ਮਤਾ ਤੂੰ ਧੰਮੀ ਆਖੇ ਤਾਂ ਮੈਨੂੰ ਪਤਾ ਕੋਈ ਨਾ ਆਈ, ਤਵਜੋ ਮੈਨੂੰ ਪਤਾ ਕੋਈ ਨਾ ਆਈ, ਮੈਂ ਤਾਂ ਟੋਲੇ ਬਣਾਈਂਦਾ ਮੂੰ। ਅੱਲਾ ਤੈਨੂੰ ਪਹਿਲੋਂ ਟੋਲਾ ਬਣਾ ਕੇ ਦੱਸਿਆ, ਛੜਾ ਤੂੰ ਟੋਲੇ ਵਾਲਾ ਨਹੀਂ ਮੈਂ ਟੋਲੇ ਵਾਲਾ। ਇਹ ਗੱਲ ਕਾਬਿਲ ਵਾਲੀ ਨਹੀਂ। ਅਲਹਮਦੁਲਿਲਾਹ ਰੱਬਿਲ ਆਲਮੀਨ, ਇੱਥੇ ਹਮਦ ਕੀਤੀ ਸੀ ਦੱਸੀ ਸੂ, ਆਲਮੀਨ ਦਾ ਰੱਬ ਹਮਦ ਅਲ ਰਹਿਮਾਨ ਰਹੀਮ, ਰਹਿਮਾਨ ਤੇ ਰਹੀਮ ਹੈ ਮਾਲਿਕ ਯੋਮਦੀਨ, ਜਿੱਥੇ ਤੁਹਾਨੂੰ ਸਦਾ ਤੇ ਪੇਸ਼ ਕਰਨਾ ਅੱਲਾਹ ਦਾ ਉਸ ਦਿਹਾੜੇ ਦਾ ਮੈਂ ਮਾਲਿਕ ਹਾਂ, ਕਿਆਮਤ ਅਲ ਦੇ ਦਾ ਮਾਲਿਕ ਹਾਂ। ਅੱਗੋ ਤੁਸਾਂ ਅਸਰ ਰਲਦੇ ਨੇ, ਇਹ ਅੱਗਾ ਨਾ ਵਧੋ, ਤੇਰੀ ਇਬਾਦਤ ਕਰਨ ਵਹੀ ਅੱਗਾ ਨਸਤਾਈ, ਤੇਰੇ ਕੋਲੋਂ ਮਦਦ ਮੰਗਣੇ ਆ। ਇੱਥੇ ਮੌਲਵੀ ਖਲੋਰ ਆਉਂਦਾ ਹੈ, ਮਦਦ ਦਾ ਅਕਲ ਹੀ ਕੋਈ ਨਹੀਂ, ਵੀ ਅੱਲਾ ਤੋਂ ਮਦਦ ਕਿਵੇਂ ਮੰਗਣੀ ਹੈ। ਉਹ ਸਮਝਦਾ ਇਸ ਆਇਤ ਇੱਥੇ ਕੁਰਾਨ ਦੀ ਆਇਤ ਜਿੱਥੇ ਮੁੱਕੇ ਨਾ ਇੱਥੇ ਮਦਦ ਮੁੱਕ ਗਈ, ਉਹ ਮਦਦ ਦੀ ਇੱਕ ਸ਼ਕਲ ਅੱਲਾ ਦੱਸੀਏ, ਇਹ ਅੱਗਾ ਨਾ ਬਦੋ ਵਹੀ ਅੱਗਾ ਨਸਤਾਈ, ਤੇਰੀ ਇਬਾਦਤ ਕਰਨੇ ਆ, ਤੇਰੇ ਕੋਲੋਂ ਮਦਦ ਮੰਗਣੇ ਆ। ਇਹਦਨ ਸਿਰਾਤ ਅਲ ਮੁਸਤਕੀਮ, ਸਾਨੂੰ ਸਿੱਧੀ ਰਾਹ ਵਿਖਾ, ਸਾਨੂੰ ਕੀ ਕਰ, ਸਿੱਧੀ ਰਾਹ ਵਿਖਾ। ਇਹ ਅੱਜ ਸੈਟਿੰਗ ਤੇ ਦਿਆੜਨ ਤੇ ਮੈਂ ਛੜਾ ਪਿੰਡੀ ਭੱਟੀਆਂ ਲੰਬੋ ਰੱਖਣਾ ਜਾਣ ਤੇ ਹੋਇਆ ਖਰਾਂ ਵੀ ਬੰਦੇ ਜਿਹੜੇ ਜਿਹੜੇ ਨਵੇਂ ਨਵੇਂ ਆ ਵੜਸੇ ਨੂੰ ਵੇਖ ਲੈਣ ਵੀ ਮੈਂ ਹੀ ਪੜਦੋ ਨਾ, ਪਤਾ ਕਿ ਰਾਹ ਨੂੰ ਪਤਾ ਨਹੀਂ ਹੁੰਦਾ। ਅੱਜ ਵੇਖ ਲਈ ਸਨ ਤੇ ਦਮ ਮਿਲਾਂ ਆਪਣੀ ਤਰਤੀਬ ਬਿਸਮਿਲਾ, ਕੰਮ ਪੁੱਠਾ ਸਿੱਧੋ ਖਲਾ, ਜਿਹਨਾਂ ਪਹਿਲੂ ਪੜ੍ਹਨਾ ਉਹ ਪਿੱਛੇ ਪੈ ਆਉਂਦੇ ਨੇ, ਜਿਹਨਾਂ ਪਿੱਛੇ ਪੜ੍ਹਨਾ ਪਹਿਲੂ ਪੈ ਆਉਂਦੇ ਨੇ। ਜਿਹਨਾਂ ਧਮੀ ਨਾਲ ਆਉਣ ਆਈ ਉਹ 9:30 ਆਏ ਨੇ, ਜੇ 9 ਵਜੇ ਆਉਣ ਆਈ ਉਹ ਇੱਥੇ 7 ਵਜੇ ਆ ਗਏ। ਕਿਉਂਕਿ ਜਿਹੜੇ ਬੰਦੇ ਜਿਵੇਂ ਜਿਵੇਂ ਨੇੜੇ ਆਉਣ, ਖਰਗੋਸ਼ ਉਹ ਤੇ ਉਹਦੀ ਉਹ ਮੁਕਾਬਲਾ ਨਹੀਂ ਦੱਸਦੇ,
ਉਹ ਜੇ ਤ੍ਰਿਖਾ ਭਜਣਾ ਹੋਵੇ ਵਾ ਦਿਲ ਹੈ ਦੋ ਮਿੰਟ ਦਾ ਬੱਤ ਜਾਣੀ ਹੇਠ ਸੁੱਤਾ ਤੇ ਪੇਸ਼ੀ ਹੋਵੇ ਅਸਾਂ ਵੱਧ ਸਬੀਟਾਂ ਵਾਲੇ ਨਾਸੇ ਸਾਡਾ ਜੋ ਸਫਾਰੀ ਢੇਰ ਆਈ ਅਸਾਂ ਕਈ ਇੰਤਜ਼ਾਰ ਕਰਨੀ ਆਈ ਇਨਸ਼ਾਅੱਲਾ ਦੂਈ ਵਾਰੀ ਹਰ ਕੋਈ ਆਪਣੇ ਟਾਈਮ ਤੇ ਉਸੀ ਤੇ ਬਿਸਮਿਲਾ ਨਾ ਉਸੀ ਤੇ ਇਨਸ਼ਾਅੱਲਾ ਉਸਨ ਕੱਲ ਇਸੇ ਲੈ ਤੇ ਅਸਾਂ ਕਈ ਨਾ ਉਸਾਂ ਪੜ੍ਹਦੇ ਵਹਿੰਦੇ ਪਏ ਉਸਾਂ ਤਕਰੀਬਨ ਨੇੜੇ ਲੱਗੇ ਵਧੇ ਉਸਾਂ ਤੇ ਆਪਣੇ ਆਪ ਨੂੰ ਮੈਂ ਤਾਂ ਬੜਾ ਗੁੱਸਾ ਆਇਆ ਭੱਟੀਆਂ ਕੋਲ ਪੜ੍ਹਨਾ ਵੀ ਹੈ ਸ਼ਾਨ ਉਹਨਾਂ ਕੋਲ ਮੁਹਰਮ ਤੇ ਪੂਰਾ ਸਾਲ ਗਿਣੀਂਦਾ ਪਿੰਡੀ ਭੱਟੀਆਂ ਵਾਲਾ ਮੁਹਰਮ ਕਹਿ ਕਿਵੇਂ ਪੜ੍ਹਿਆ ਨਾ ਲਾਣਾ ਨਾ ਦੇਵਣ ਇਹ ਕੋਈ ਨਹੀਂ ਪੁੱਛਦਾ ਜੇ ਹਾਲਤ ਵਾਲਾ ਸਵਾਲ ਕਰਦੇ ਨੇ ਕਹਿ ਕਿਵੇਂ ਪੜ੍ਹਿਆ ਇਹ ਨਹੀਂ ਪੁੱਛਦੇ ਕਹਿ ਕਿਵੇਂ ਸੁਣਿਆ ਇਬਾਦਤ ਕਹਿੰਦੀ ਕਹਿੰਦੀ ਹੋਈਏ ਤੇ ਇੰਨੇ ਕੌਣ ਵਗ ਗਿਆ ਜਿਹੜਾ ਇੰਨੇ ਵਗ ਗਿਆ ਉਹ ਆਦਾ ਜ਼ਾਕਿਰ ਨੂੰ ਵਗ ਗਿਆ ਖਾਵੇ ਖੁਦਾ ਕਰੇ ਫੂੜੀਏ ਦੋ ਬੰਦਿਆਂ ਚਾਰ ਦਾ ਰਲ ਪਾਉਣਾ ਅੱਲਾ ਨਾ ਕਰੇ ਐਸਾ ਵਕਤ ਹੈ ਤਕਰੀਬ ਉਸ ਆਮਣਾ ਬਈ ਜਨਾ ਦੋ ਦੋ ਬੰਦੇ ਚਾਰ ਚਾਰ ਬੰਦੇ ਇਕੱਲੇ ਬਾਏ ਤੇ ਹੁਸੈਨ ਦਾ ਪੁਲਸਾ ਕਰੇ ਸੀ ਵਿਹੜੇ ਬੰਦ ਹੋ ਗਏ ਕਿਉਂਕਿ ਅਸਾਂ ਚ ਹੀ ਬੰਦੇ ਉਠੀਵਣ ਜਿੰਨਾ ਜ਼ਿਕਰ ਰੋਕਣ ਦਾ ਬਹਾਨਾ ਕਰਨ ਇੱਥੋਂ ਇੰਨੇ ਬਾਰਵੇਂ ਇਮਾਮ ਕੋਲ ਹੀ ਗਏ ਖਲੇ ਹੁਸੈਨ ਤੇ ਬੜੇ ਬੜੇ ਹਜ਼ਰਤ ਗਏ ਖਲੇ ਹੁਸੈਨ ਕਿਹਦੇ ਆਇਓ ਨਾਇਬ ਖੁਦਾ ਨੂੰ ਆਖਸੇ ਨੇ ਕਿਵੇਂ ਆਇਓ ਅਸਦੀਨ ਠੀਕ ਚਲਾ ਰਿਹਾ ਤੇ ਕੋਈ ਨਬੀ ਦੇ ਬਾਰਵੇਂ ਨਾਇਬ ਉਹਨਾਂ ਨੂੰ ਪਿੱਛਾ ਮੰਨਣ ਦੇਵਣ ਇਹ ਇਹਨਾਂ ਆਪ ਲਿਖਿਆ ਵੇ ਬਾਰਵੀਂ ਸਰਕਾਰ ਹੁਸੈਨ ਤੇ ਸਭ ਤੋਂ ਪਹਿਲੂ ਜਿਹੜੀ ਜੰਗ ਏ ਹੋਣੀ ਆਲਮਾਂ ਨਾਲ ਇਹ ਜਿਹੜੇ ਅੱਜ ਸਾਡੇ ਕਿਤਾਬ ਹੀ ਹਨ ਤੇ ਹੁਜਤ ਹੀ ਹਨ ਅੱਲਾ ਭਾਵੇਂ ਜੀਂਦੇ ਹੀ ਵਧੇ ਰਹਿਣ ਜੋ ਬਾਰਵੇਂ ਤੋਂ ਪਹਿਲੂ ਇਹ ਮਰਦਨ ਤਾਂ ਬਾਰਵਾਂ ਕਈ ਨੂੰ ਮਰੇ ਸੀ ਨਾ ਪਲੂਤਾ ਕਰ ਸਕਦੇ ਹਾਂ ਨਾ ਇਹਨਾਂ ਨੂੰ ਦੁਆ ਦੇ ਸਕਦੇ ਹਾਂ ਜੀਵਨ ਪਏ ਸਭ ਤੋਂ ਵੱਡਾ ਦੁਸ਼ਮਣ ਹੀ ਉਹ ਹੁੰਦਾ ਜਿਹੜਾ ਦੀਨ ਦਾ ਦੁਸ਼ਮਣ ਹੋਵੇ ਜਿਹੜਾ 200 ਰੁਪਇਆ ਜੇਬ ਵਿੱਚੋਂ ਕੱਢ ਲਏ ਨਾ ਉਹ ਚੋਰ ਏ ਤੇ ਜੀ ਉਹ 2 ਲੱਖ ਕੱਢ ਲਏ ਨਹੀਂ ਜੀ ਇਹੋ ਤਾਂ ਇਲਮ ਨੂੰ ਫਰਕ ਹੈ ਜਿਹੜਾ 200 ਕੱਢਦਾ ਹੈ ਉਹ ਚੋਰ ਏ ਜਿਹੜਾ 2 ਲੱਖ ਕੱਢਦਾ ਹੈ ਉਹ ਫਨਕਾਰ ਏ ਕਿਉਂਕਿ ਜਿਹੜਾ 2 ਲੱਖ ਜੇਬ ਗੱਤੀ ਬੈਠਾ ਉਹ ਤੂੰ ਹੱਥ ਰੱਖੀ ਬੈਠਾ ਦੂਏ ਹੱਥ ਚ ਬਹਿ ਗਏ ਹੁਣ ਉਤੋਂ ਆਇਆ ਖਲਾਇਓ ਫਨਕਾਰ ਭਾਈ ਇਸ ਤੋਂ ਹੱਥ ਕਿਵੇਂ ਚਮਾਵਾਂ ਉਹਨੂੰ ਭਾਵੇਂ ਕੁਲਫੀਆਂ 2 ਲਾਏ ਤੇ ਅੱਗਾਂ ਕਰਨੀਆਂ ਪਈਆਂ ਉਹ ਯਾਰ ਹੁਣ ਤਾਂ ਲਾਏ ਖਲਾ ਬਸ ਉਸ ਹੱਥ ਚਾਵਣਾ ਕੁਲਫੀ ਦੇ ਤੇ 2 ਲੱਖ ਕੋਈ ਨਹੀਂ ਹੁਣ ਉਹਨੂੰ ਹੀ ਤੂੰ ਆਨਾ ਚੋਰ ਏ ਪਹਿਰੇਦਾਰ ਦੀ ਅੱਖੀ ਵੇਦੇ ਉਸ ਜੇਬ ਕੱਟ ਲਈ ਤੂੰ ਉਹਨੂੰ ਚੋਰ ਆਖੇ ਤੇਰੀ ਜ਼ਿਆਦਤੀ ਏ ਚੁੱਕਿ ਇਲਮ ਚ ਹੀ ਫਨ ਆ ਗਿਆ ਸਾਰੇ ਇਲਮ ਕੁਰਾਨ ਦਿਨ ਹੋਮਿਓਪੈਥਿਕਲ ਕੁਰਾਨ ਚ ਦੇਸੀ ਹਕੀਕਮਤ ਵਾਲਾ ਕੁਰਾਨ ਚ ਮੈਡੀਕਲ ਹੀ ਸਾਰਾ ਕੁਰਾਨ ਚ ਤੇ ਮੈਂ ਤਰਿਆ ਦੁਕਾਨਾਂ ਤੇ ਨਹੀਂ ਵਹਿੰਦਾ ਹੋਮਿਓ ਵਾਲੇ ਦਿਨ ਵਜਾ ਮਤਲਬ ਲੇਟ ਦਵਾ ਕੀਤੀ ਰੱਖੇ ਮੈਂ ਤੇਰੇ ਤਾਈ ਮਾਰਨ ਵਜਾ ਦੇਸੀ ਵਾਲੇ ਕੋਲ ਨਿੰਮ ਵਹਿੰਦਾ ਮਤਲਬ ਮਾਰਵਾਂ ਨੁਸਖਾ ਦੇਵੇ ਤੇ ਮੈਂ ਮਰ ਵਜਾ ਮੈਡੀਕਲ ਵਾਲੇ ਦਿਨ ਨੇ ਮੁਮਾਇੰਦਾ ਕੋਈ ਟੀਕਾ ਲਾਏ ਤੇ ਰਿਐਕਸ਼ਨ ਹੋਵੇ ਤੇ ਮੈਂ ਮਰ ਵਜਾਂ ਮੈਂ ਤਾਂ ਕਹਿੰਦੇ ਦਿਨ ਵਹਿੰਦਾ ਨਹੀਂ ਇਹ ਨਹੀਂ ਸੋਚਿੰਦਾ ਜੇ ਪਿਆ ਨਾ ਤਾਂ ਅਸੀਂ ਤਾਂ ਮਰ ਵਈ ਸੀ ਉਹ ਮੀਆਂ ਦੀਨ ਇਹ ਕਹਿ ਨਾ ਕਹਿ ਤੂੰ ਲੰਮਣਾ ਪੰਦਾ ਹੈ ਉਹ ਵਸਦੇ ਨਾ ਤੂੰ ਔਖਾ ਜਨਾਬ ਉਹਦੇ ਕੋਲ ਤੇਲ ਹੀ ਕੋਈ ਨਹੀਂ ਲਾਹੌਰ ਵੰਜਣ ਦਾ ਤੇ ਉਹ ਦੀਵਾਰ ਭਾਵੇਂ 8 ਵਾਰੀ ਆਵਣ ਵੰਜਣ ਬਸ ਪਨਾਹ ਮੰਗ ਅੱਲਾਹ ਦੀ ਬਾਰਗਾਹ ਚ ਸਾਨੂੰ ਮੁਸਲਮਾਨ ਰਾਣ ਦੇਵੇ ਨਾ ਨਾ ਤੇ ਰੱਲੇ ਰਾਣ ਦੇਵੇ ਨਾ ਜਿਹੜੇ ਸਾਨੂੰ ਨਹੀਂ ਇੱਕ ਦੂਜੇ ਦੇ ਰੱਲੇ ਬਾਣ ਦਿੰਦੇ ਉਹ ਈਸਾਈਆਂ ਦੇ ਰੱਲੇ ਹੀ ਖਮਦੇ ਆਪ ਖਾ ਲੈਂਦੇ ਨੇ ਸਿਰਫ ਤਮਾਸ਼ਾ ਹੈ ਸਾਡੇ ਮੁਲਕ ਦਾ ਪਤਾ ਹੀ ਨਹੀਂ ਹੈ ਬਣਾਵਣ ਤੇ ਕਿਤਨਾ ਲੱਗਾ ਉਹਨਾਂ ਤੋਂ ਪੁੱਛ ਜਿਹੜੇ ਇੰਡੀਆ ਚੋਂ ਇੱਥੇ ਆਏ
ਮੈਂ ਪਤਾ ਕਿਹਦੇ ਚਲਾ ਗਿਆ, ਕੁਰਾਨ ਨੇ ਦੋ ਟੋਲਿਆਂ ਦਾ ਜ਼ਿਕਰ ਕੀਤਾ ਹੈ, ਇਯਾ ਕਾ ਨਾਬਦੋ ਇਯਾ ਕਾ ਨਸਤਾਈਨ, ਮਦਦ ਕਰ ਸਿੱਧੀ ਰਾਹ ਤੇ ਚਲਾ। ਇੱਥੇ ਬੰਦੇ ਖਲੋ ਰਹੇ ਨੇ, ਹਾਲਾਂਕਿ ਅੱਲਾਹ ਅੱਗੂ ਬਿਆਨ ਪਿਆ ਦਿੰਦਾ, ਇੱਥੇ ਤੈਨੂੰ ਟੋਲਾ ਪਿਆ ਦੱਸਦਾ, ਇਹਦੇ ਨਾਲ ਸਿਰਾਤ ਅਲ ਮੁਸਤਕੀਮ ਮੈਨੂੰ ਸਿੱਧੀ ਰਾਹ ਤੇ ਚਲਾ। ਤੂੰ ਮੰਗ ਲਈ ਤੇ ਤੂੰ ਅੱਗੇ ਹੁਣ ਕਈ ਜ਼ਰੂਰਤ ਅੱਗਾਂ ਪਿੱਛੋਂ ਆਉਣ, ਜਿੱਦਾਂ ਮੈਨੂੰ ਆਗ ਛੋੜਿਆ ਮੈਨੂੰ ਸਿੱਧੀ ਰਾਹ ਵੀ ਗਾ। ਇੰਝ ਖਲੋਤੀਆਂ ਨਹੀਂ ਲੱਭਦੀ, ਅੱਲਾਹ ਅੱਗੂ ਨਿਸ਼ਾਨੀ ਦਿੱਤੀ ਹੈ, ਸਿਰਾਤ ਅਲਜ਼ੀਨਾ ਅਨਅਮਤ ਅਲੈਹਿਮ, ਉਹਨਾਂ ਬੰਦਿਆਂ ਦੇ ਰਾਹ ਤੇ ਚਲਾ ਜਿਸ ਤੇ ਤੇਰੇ ਇਨਾਮ ਹੈ। ਕਈ ਦੇ ਰਾਹ ਤੇ ਚੱਲਣਾ ਜਿੰਨਾ ਤੇ ਤੇਰੇ ਇਨਾਮ। ਮੇਰਾ ਅੱਲਾ ਇਹ ਇੱਕ ਟੋਲਾ ਤਾਂ ਦੱਸਿਆ ਹੀ ਇਨਾਮ ਵਾਲਿਆਂ ਦਾ, ਜਿੰਨਾ ਤੇ ਤੇਰੇ ਇਨਾਮ ਹੈ। ਦੂਆ ਟੋਲਾ ਅੱਲਾ ਦਾ ਦੂਆ ਹੀ ਦੱਸੇ ਨਾ, ਗੈਰ ਅਲ ਮਖਜ਼ੂਬ, ਉਹਨਾਂ ਤੂੰ ਬਚਾ ਜਿੰਨਾ ਤੇ ਤੂੰ ਨਾਰਾਜ਼ ਹੈ ਤੇਰਾ ਗ਼ਜ਼ਬ। ਹੁਣ ਬੰਦਿਆਂ ਨੂੰ ਇਨਾਮ ਵਾਲੇ ਨਾ ਲੱਭਣ ਤਾਂ ਮੈਂ ਕਹਿੰਦਾ ਕਹਿੰਦਾ ਹੱਥ ਨੱਪ ਤੇ ਇਨਾਮ ਵਾਲਿਆਂ ਦੇ ਬੂਹੇ ਤੇ ਲੈ ਬੰਨਿਆ। ਮੇਰਾ ਅੱਲਾ ਕਿਸਾਂ ਸਾਨੂੰ ਦੱਸਿਆ ਕਿਹੜੇ ਇਨਾਮ ਵਾਲੇ ਨੇ। ਖਾਲਕਾ ਦਾ ਇਨਾਮ ਅੱਲਾ ਹੈ, ਨਬੀ ਜੀਨ ਅੱਲਾ ਦਾ ਇਨਾਮ ਵਾਲੇ ਨਬੂਅਤ, ਸਾਲਹੀਨ ਸਾਲੇ ਹੋਣਾ ਮੇਰਾ ਇਨਾਮ ਹੈ, ਸ਼ਹਦਾ ਸ਼ਹਾਦਤ ਮੇਰਾ ਇਨਾਮ ਹੈ, ਸਿੱਦੀਕੀਨ ਸਿੱਦੀਕ ਹੋਣਾ ਮੇਰਾ ਇਨਾਮ ਹੈ, ਰੁਫਕਾ ਇਹਨਾਂ ਦੇ ਸਾਥੀ। ਦੁਨੀਆ ਤੇ ਗੋਲ ਗੋਲ ਕੇ ਥੱਕ ਪਿਆ, ਇਹ ਹਿਦਾਇਤਾਂ ਗੁਲੇਂਦੇ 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 ਜੈਨੂੰ ਜੈਨੂੰ ਜਿੱਥੋਂ ਲੱਦੀ ਉਹ ਰੁਕ ਗਏ ਨਾ। ਮੈਂ ਤੈਨੂੰ ਇੱਕੋ ਬੂਹਾ ਵੀ ਖਾਈ, ਸਾਲੇ ਬੂਹੇ ਤੇ ਖਲੇ ਹੋ ਸਨ, ਸਿਦੀਕ ਉਹਨਾਂ ਦੇ ਬੂਹੇ ਤੇ ਖਲੇ ਹੋ ਸਨ। ਆਪ ਉਹੀਓ ਜੇ ਸਿਦੀਕ ਹੋ ਸਨ ਜੋ ਮੁਬਾਹਲ ਚ ਕੁਰਾਨ ਤੇ ਰਸੂਲ ਰਲ ਤੇ ਖਲੇ ਆਦੇ ਨੇ, ਸੱਚੇ ਸੱਚੇ ਆਓ ਜਿੱਦਾਂ ਰਸੂਲ ਨੂੰ ਇੰਨਾ ਤੂੰ ਬਗੈਰ ਨਹੀਂ ਲੱਭਦੇ, ਤੂੰ ਭਾਵੇਂ ਕਹਿ ਨੂੰ ਲਈ ਵਧਾ ਰਹੇ, ਕੁਰਾਨ ਵਾਲੇ ਸੱਚੇ ਦੀ ਹੋਰ ਕੁਵਤ ਹੈ। ਕੋਈ ਅੱਲਾਹ ਦੇ ਮਿਆਰ ਦਾ ਸੱਚਾ, ਕੋਈ ਰਿਸਾਲਤ ਦੇ ਮਿਆਰ ਦਾ ਸੱਚਾ, ਕੋਈ ਮੁਸਤਫਾ ਦੇ ਮਿਆਰ ਦਾ ਸੱਚਾ, ਕੋਈ ਦੀਨ ਦੇ ਮਿਆਰ ਦਾ ਸੱਚਾ। ਸੱਚੇ ਸਾਰੇ ਮਗਰ ਜਿਹੜੇ ਅੱਲਾਹ ਦੀ ਲੋੜ ਹੈ ਸਈਦਾਂ ਦੇ ਬੋਲ ਰਸੂਲ ਖਲਾ ਦਾ ਯਾ ਅਲੀ ਆਜ ਦਾ ਲਾਜ਼ਾ, ਬਤੂਲ ਰਲਾਈਆ ਪੁੱਤਰ ਰਲਾਈਆ ਆਪ ਲਗਾ, ਯਾ ਰਸੂਲਲਾ ਕੀ ਹੋਇਆ ਮੈਨੂੰ ਅੱਲਾਹ ਦਾ ਅਬਨਾ ਅਨਾ, ਪੋਤਰ ਹੀ ਨਹੀਂ ਸੁ ਦਿੱਤੇ ਤੇ ਆਦਾ ਆਪਣੇ ਪੋਤਰ ਲਾਇਆ, ਦਾਦ ਨਹੀਂ ਦੇਵਣੀ, ਚਲੋ ਲਾਏ ਤਾਂ ਲੋਕ ਸ਼ਬਦ ਦੀ ਲੋੜ ਦੀ ਹੁੰਦੀ ਹੈ, ਆਪਣੇ ਪੋਤਰ ਲਾਇਆ। ਯਾ ਅਲੀ ਹਿਕ ਲਾ ਦਾ ਅੱਜ ਪੁੱਤਰ ਦੇ ਚਾ, ਮੈਂ ਰਸੂਲ ਜ਼ਮਾਨਤ ਦੇਣਾ, ਕੁਰਾਨ ਚ ਜਦੋਂ ਹੀ ਕੋਈ ਮੁਸਤਫਾ ਦਾ ਪੁੱਤਰ ਗੁਲੇ ਸੀ ਸਿਵਾਏ ਤੇਰੇ ਪੁੱਤਰਾਂ ਦੇ ਨਾ ਲਬਸੀ। ਅਬਨਾਨਾ ਵ ਅਬਨਾਅਕੁਮ, ਆਪਣੇ ਲਾਇਆ ਉਹ ਆਪਣੇ ਲਾਇਆ, ਨਿਸਾਨਾ ਨਿਸਾ ਔਰਤਾਂ ਨੂੰ ਅਖੀਂਦਾ ਹੈ, ਆਪਣੀਆਂ ਮਸਤੂਰਾਂ ਲਾਇਆ, ਨਿਸਾ ਚ ਨਿਸਵਾ ਕਿਹਾ ਧੀ ਲਾਇਆ ਤੇ ਬੀਵੀ ਨਾ ਲਾਇਆ, ਨੌ ਬੀਵੀਆਂ ਨੀ ਤਾਂ ਦੋ ਲਈਆ, ਅੱਲਾ ਕਿਹਾ ਆਪਣੀਆਂ ਲਾਇਆ, ਉਹ ਆਪਣੀਆਂ ਲਾਇਆ ਮੈਨੂੰ ਅਨਫੁਸਨ ਅਨਫੁਸਕੁਮ, ਆਪਣੇ ਨਫਸ ਲਾਇਆ ਉਹ ਆਪਣੇ ਲਾਇਆ ਮਨ। ਯਾ ਅਲੀ ਮੈਂ ਵੱਧ ਸੋਚਿਆ ਹੋਵੇ ਨਹੀਂ ਨਾ ਤਾਂ ਨਿਸਾ ਇਤਨੀਆਂ ਇਕੱਠੀਆਂ ਕਰਨ ਦੀ ਕਈ ਜ਼ਰੂਰਤ ਹੈ, ਦੁਨੀਆ 'ਤੇ ਅਜ਼ੀਮ ਸੰਗ ਇਹ ਹੁੰਦੇ ਨੇ ਬਈ ਮਾਂ ਹੋਵੇ ਧੀ ਹੋਵੇ ਅਤੇ ਬੀਵੀ ਹੋਵੇ, ਉਹ ਜਿਹੜੇ ਅਸਾਂ ਵਹੀਂਦੇ ਪਿਆ ਇਹਨਾਂ 'ਚ ਤਰਿਆਂ ਦਾ ਸੰਗ ਆ ਇੱਕੇ ਨਾਲ ਬਤੂਲ ਰਲਾਈਆ ਅਲੀ ਮੌਲਾ ਹਸਨ ਨੂੰ ਜਾ ਲਿਆ, ਬਤੂਲ ਹੁਸੈਨ ਮੌਲਾ ਨਬੀ ਅਦੇ ਨਹੀਂ ਕਿੰਪ ਕਰੇ ਦਿਓ, ਬਜ਼ੁਰਗ ਹੋ ਤੁਸੀਂ ਕਿਹਦੇ ਚਾਹੀਦੇ ਹੋ, ਨਬੀ ਅੱਗੇ ਨਹੀਂ ਤੁਸੀਂ ਨਹੀਂ ਮੈਂ ਚਾਹਾਂ, ਤੁਸਾਂ ਲੋਕ ਕੀ ਆਖ ਸਨ ਜਿਹੜੇ ਚਾਹ ਸਕਦੇ ਹਨ ਉਹਨੇ ਨਹੀਂ ਨਾ ਚਾਹਿਆ, ਤੇ ਬਜ਼ੁਰਗ ਹਨ ਬਾਲ ਨੰਨ ਚ ਚਵਾਏ ਨੇ, ਨਬੀ ਆਖੇ ਉਮਤੀ ਹਨ ਮੈਂ ਜਾਣਨਾ, ਇਹਨਾਂ ਦਮੀ ਅੱਗਣਾ ਹਸਨ ਦੀ ਪਿਓ ਦੁਨਾਈ ਨਿਭਦੀ, ਹੁਸੈਨ ਦੀ ਮਾਂ ਦੁਨਾਈ ਨਿਭਦੀ, ਬਾਲ ਐਨ ਤਾਂ ਨਾ ਲਾਏ ਨਾ, ਜਦੋਂ ਮੈਂ ਇੱਕ ਨੂੰ ਅੰਗਲ ਨਾਲ ਟੁਰਾ ਕੇ ਲਾਏ ਬੈਸਾਂ, ਦੂਏ ਨੂੰ ਆਣ ਨਾਲ ਲਾ ਕੇ ਲਾਏ ਬੈਸਾਂ,
میری رسالت وچ کائنات نو دسے سا حسن اور حسین سچائی دے معیار تے کتنے ضروری ہیں. بس کلوں قصیدے انج مختصر جہ مسائب مسائبی کے حوالے نال انج نہیں تیاری ذاکر پڑھ دن جلے شروع کرے دن تب ہکے مجلس تے موقع ویندی ہے میں ذاکری دے باب گلے نا میں تیاری دے حصے کرے نا حسین علیہ السلام دی کربلا ایدی تیاری پانچ نسلاں کیتی ہے او عزت دیندا رہیا ہے ایک دوے دی عزت وکھائیندے رہے یہ کیڑا طریقہ ہے بھائی دھی آوے تو رسول اٹھی وے کیا کوئی دھی دے آمن تے اٹھیندا اٹھی وے رسول دھی کان جہان نو دسیندا رہیا ہے ایدی کیڑی عزت ہے کیونکہ اے میرا ٹکڑا ہے میں رسولا رسالت دا ٹکڑا میں امام میری امامت دا ٹکڑا کائنات نو دسیندا رہیا ہے خدا دی قسم دنیا تے حسنین شریفین دی آمد ہدایت دے تعارف دا مرکز حسین میں چراغ ہاں حسین اس دی روشنی کدی چراغ دے تلے روشنی نہیں ہوندی چراغ اپنے کان اندھیرا رکھدا ہے دنیا کان روشنی رکھتا ہے اس روشنی دا نام حسین اگر تو حسین دی چانن تے نہیں آیا تے انہیں سمجھیں تو ساری زندگی انہیریاں تے رہنا ہے رسول داخل پہ اندر حجرت چا فرمایا ام سلمہ جتنے تئی میں آپ نہ آکھاں کوئی آوے اندر نہ آمن دے اچانک تو حسین نانے دی خوشبو ہے ام المومنین میرے نانے دی خوشبو ہے بی بی دی ہے اندر مگر تیرے نانے روکے ہے کیویں روکے ہے کوئی آوے کوئی آوے کوئی آوے اندر نہیں آون دے منا حسین دن میرے نانے کیویں آکے وات آکھیں ام المومنین فرمایا تیرے نانے آکھے کوئی آوے اندر نہیں آون دے حسین مندر ڈٹھے تو زمین در ویکھن جے نانے آکھے نہ کوئی آوے انہاں کوئی اچ میں حسین کوئی نہیں کئی ہر دی مک گئی ہے کلام دے وچ وزن دا پتہ لگا کوئی اچ میں کوئی ہن میں کی کراں رسالت دا حکم ہے حسین روندے پیچھے پڑے میں اندر نہیں ویندا وت ہن اج تو بعد نانا آسی وت سنو میں ناس سجیندے ہی پیا ہیں یٹور ماں دے حجرے دے بی بی تے میں ڈٹھا سر تے اماما کوئی نہیں پے نچ نہ لین کوئی دروازہ لتھا ہے تے دوڑ دے پوتر نو چا تے ہاں نہ لا تے ایں سینہ چم دے کے گل چم دے دروازے جو داخل ہو کے زور نال دروازہ بند کر تے ایک گل کیتی نے میں ہر کہن روک سکنا میں کوئی تینو روک کلام حسین دا مانا رسول اپنے زبانی پہ دسے دے میں تینو روک سکنا پتہ نہیں امت کئی دے نال پیار کرے دیئے اس نال جیدے نال رسول پیار کرے تو مت پیار وکھا جیڑا حسین تو بات دے رسول دا وجود رسالت ہے زلفاں اللہ دا تعارف ہے جو قسم چیند ہے او زلفاں حسین نپتے عید دیوار گلیاں چوندہ ٹوریتا عید مڑیندہ رسالت ہے او مصطفیٰ نو پیار کرنا لیا مدینہ دیا گلیاں چوے ایک حسین مہرت سوارے عید مڑیندہ پھر زلٹھا دا پچھا مڑ پئی بطول آج گلیاں جو ایک ہیں آتے رہے پوتر سونے جو مدے لگتے بی بی آدھی بہر ونج کے سونے ہو گئے جنتی پوشاکہ میں پوائیں
نواد تو وائی کگھیاں دتیاں نی میرے پیش کر کے جڑے باہر گئے سونے ہو گئے بیبی دیا سونے نو من زمانے دیاں سواریاں ہورن تیرے پتراں دی سواری ایڈی سونی ہے جو لوگ آ دن سواری سونی ہے تے او سواری آ دی آکھو نہ سوار سن آکھنا کے جانی مہر تے سوار رسول مدینے دی گلی فضا بہن ڈٹھا جو آئی ہے میرے پیو دی کانڈا ہی چہرہ تیرے پیو دا چہرہ ہی آندا پیا ہے بیبی دے مونج ڈٹھی تھکا تے نہیں ودا فضا میرا تے پیو تو بغیر رشتہ دار کوئی نہیں فضا میں بابے تو بعد بے وارث ہاں لوگ پیو تو بعد یتیم ہوتے ہیں میں پیو تو بعد بے وارث ہاں بی بی آکھنا کے جانی بی بی اس واسطے بے وارث ہاں پیو ماں جیند ہوئے یتیم ہی نہیں ہوندی پیو ماں مرن دیاں غریب ہوندیاں اولا مک ویندا ہے تے جے بھران ہون وت بے وارث ہاں بابے تو بعد میں یتیم ہی ہاں بے وارث اسے آگری جتے علی مسلے تے بیٹھے نہ چھڑیندا پیا بارو اک خیر بتول کیویں بیوی دی کدی انیاں ہاں کیویں آیو اجمان کے باہر ویکھنا میرا بڈھڑا پیو ضعیف ہے مور تے چڑے ودن جے زلفا مڑے ہندے میرا پیو بڈھڑا ہے مدینے دیاں گلیاں بلارا سندا پیا لاف سواریاں علی بولی ودا بولیندا رسول یا علی منت کریے پتر تے مہر تو لہا چتا دروازے جو قدم ودائے تے رسول آن دے پیان جلال علی اکھی ڈٹھین اس رسول علی ڈٹھین نہ حسین بادشاہ دے جی میں زلفہ پکڑ کے مڑیندا پیا ائی زلفہ چھٹ گئی اندی منہ دے جھکے نانا لہا چا نبی حسن لہایا ہے حسین نہیں لہا سجے کبے ویکھن لگ پئے نے ڈا خوش ودائی اچانک لہدا کیوں ہے ڈٹا ہے تے بھرا دی اکھا سرخائن لہایا موڑی نہیں اونے سینے نال حسین رہ علی دا دامن پیس سیدہ دائی راز دے وچ او تو مخل نہ تھی تکلیف